ਤੇ ਫਿਰ ਮੈਨੂੰ ਉਹ ਫੋਨ ਮੈਸੇਜ ਕਰਨ ਲੱਗ ਗਿਆ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ, ਮੈਂ ਤੈਨੂੰ ਬਹੁਤ ਲਾਈਕ ਕਰਦਾ ਵਾਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਨਹੀਂ ਮੈਂ ਮਤਲਬ ਵਿਆਹੀ ਹੋਈ ਹੈਗੀ ਹਾਂ, ਮੇਰੀ ਫੈਮਿਲੀ ਦਾ ਹਿਸਾਬ ਤਾਂ ਕੁਛ ਹੋਰ ਹੈ, ਮੈਂ ਇੱਦਾਂ ਦਾ ਕੁਛ ਨਹੀਂ ਕਰ ਸਕਦੀ। ਫਿਰ ਪਤਾ ਨਹੀਂ ਇਹਨੇ ਕੋਲਡ ਡਰਿੰਕ ਵਿੱਚ ਕੀ ਪਾਇਆ ਸੀਗਾ, ਮੈਨੂੰ ਇੱਕ ਦੋ ਘੰਟੇ ਕੋਈ ਨਹੀਂ ਪਤਾ ਮੈਂ ਕਿੱਥੇ ਸੀਗੀ ਕਿੱਥੇ ਨਹੀਂ ਸੀਗੀ। ਫਿਰ ਬਾਅਦ ਵਿੱਚ ਮੈਂ ਜਦੋਂ ਮੈਨੂੰ ਆਪਣੇ ਹੋਸ਼ ਵਿੱਚ ਆਈ, ਇਹ ਮੈਨੂੰ ਕਿਸੇ ਰੂਮ ਵਿੱਚ ਲੈ ਕੇ ਬੈਠਾ ਹੋਇਆ ਸੀਗਾ, ਕਿਤਿਆਂ ਰੋਣ ਲੱਗ ਗਿਆ, ਕਹਿੰਦਾ ਕਿ ਪਲੀਜ਼ ਤੂੰ ਕਿਸੇ ਨੂੰ ਦੱਸੀ ਨਾ, ਮੇਰੀ ਰਿਕੁਐਸਟ ਆ, ਮੇਰੇ ਕੋਲ ਆਪਣੇ ਇਮੋਸ਼ਨ 'ਤੇ ਕਾਬੂ ਨਹੀਂ ਹੋਇਆ, ਇਹ ਹੈ ਵੋ ਹੈ, ਤੂੰ ਮੈਨੂੰ ਬਹੁਤ ਪਸੰਦ ਆ, ਬਹੁਤ ਚੰਗੀ ਲੱਗਦੀ ਹੈ, ਤਾਂ ਕਰਕੇ ਮੈਂ ਤੇਰਾ ਬੱਚਾ ਵੀ ਸੰਭਾਲ ਲੂੰਗਾ, ਤੇਰੀ ਅਤੇ ਤੇਰੇ ਬੱਚੇ ਦੀ ਜ਼ਿੰਮੇਦਾਰੀ ਮੇਰੀ ਆ। ਵਿਆਹ ਸ਼ਾਦੀਆਂ ਨੂੰ ਇੱਕ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ ਹੈ, ਪਰ ਇਸ ਪਵਿੱਤਰ ਰਿਸ਼ਤੇ ਦਾ ਜੇਕਰ ਕੋਈ ਦਾਇਰਾ ਪਾਰ ਕਰ ਦੇਵੇ ਤਾਂ ਉਸਨੂੰ ਬੜੀਆਂ ਮੁਸ਼ਕਿਲਾਂ ਝੱਲਣੀਆਂ ਪੈ ਸਕਦੀਆਂ ਨੇ। ਅਜਿਹਾ ਹੀ ਮਾਮਲਾ ਕਪੂਰਥਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਆਹੀ ਔਰਤ ਨੂੰ ਵਿਆਹ ਦਾ ਝਾਂਸਾ ਦੇ ਕੇ ਘਰ ਬੁਲਾ ਕੇ ਕੋਲਡ ਡਰਿੰਕ 'ਚ ਨਸ਼ੀਲਾ ਪਦਾਰਥ ਦੇ ਕੇ ਇੱਕ ਵਿਆਹੇ ਨੌਜਵਾਨ ਨੇ ਆਪਣੀ ਹਵਸ ਦਾ ਸ਼ਿਕਾਰ ਬਣਾਇਆ, ਜਿਸ ਤੋਂ ਬਾਅਦ ਮਹਿਲਾ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਸਰੀਰਕ ਸੰਬੰਧ ਬਣਾ ਕੇ ਔਰਤ ਨੂੰ ਗਰਭਵਤੀ ਕਰ ਦਿੱਤਾ, ਜਿਸ ਤੋਂ ਬਾਅਦ ਨੌਜਵਾਨ ਉਸਨੂੰ ਪਿਛਲੇ 2.5 ਮਹੀਨਿਆਂ ਤੋਂ ਗਰਭਪਾਤ ਕਰਵਾਉਣ ਲਈ ਕਹਿ ਰਿਹਾ ਹੈ। ਜਦੋਂ ਮਹਿਲਾ ਨੇ ਗਰਭਪਾਤ ਕਰਵਾਉਣ ਤੋਂ ਮਨਾ ਕਰ ਦਿੱਤਾ ਤਾਂ ਮਹਿਲਾ ਖਿਲਾਫ ਪੁਲਿਸ ਥਾਣੇ ਝੂਠੀ ਸ਼ਿਕਾਇਤ ਦਰਜ ਕਰਵਾਈ ਗਈ। ਜਦੋਂ ਮਹਿਲਾ ਪੁਲਿਸ ਥਾਣੇ ਪਹੁੰਚੀ ਤਾਂ ਉਲਟਾ ਉਸਨੂੰ ਦੜਾਇਆ ਧਮਕਾਇਆ ਗਿਆ, ਜਿਸ ਤੋਂ ਬਾਅਦ ਮਹਿਲਾ ਨੇ ਇਨਸਾਫ ਪਾਉਣ ਲਈ ਪੁਲਿਸ ਸਟੇਸ਼ਨ ਬਾਹਰ ਧਰਨਾ ਲਗਾ ਦਿੱਤਾ। ਇੱਕ ਮੁੰਡਾ ਵਾ ਇੱਧਰ ਅਸ਼ੋਕ ਵਿਹਾਰ ਦਾ, ਅਵਤਾਰ ਸਿੰਘ ਉਹਦਾ ਨਾਮ ਆ, ਉਹ ਜਿੱਦਾਂ ਮੈਂ ਆਪਣੀ ਫਰੈਂਡ ਦੇ ਨਾਲ ਕਿਤੇ ਗਈ ਸੀਗੀ ਅਤੇ ਉਹ ਉੱਥੇ ਮੈਨੂੰ ਮਿਲਿਆ ਸੀਗਾ, ਉਹਨੇ ਪਤਾ ਨਹੀਂ ਮੇਰੀ ਫਰੈਂਡ ਦੇ ਫੋਨ 'ਚੋਂ ਨੰਬਰ ਕੱਢਿਆ ਜਾਂ ਉਹਦੇ ਕੋਲੋਂ ਲਿਆ, ਮੈਨੂੰ ਮਤਲਬ ਇਸ ਬਾਰੇ ਪੂਰੀ ਨੌਲੇਜ ਨਹੀਂ ਆ। ਅਤੇ ਫਿਰ ਮੈਨੂੰ ਉਹ ਫੋਨ ਮੈਸੇਜ ਕਰਨ ਲੱਗ ਗਿਆ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ, ਮੈਂ ਤੈਨੂੰ ਬਹੁਤ ਲਾਈਕ ਕਰਦਾ ਵਾਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਨਹੀਂ ਮੈਂ ਮਤਲਬ ਵਿਆਹੀ ਹੋਈ ਹੈਗੀ ਹਾਂ, ਮੇਰੀ ਫੈਮਿਲੀ ਦਾ ਹਿਸਾਬ ਤਾਂ ਕੁਛ ਹੋਰ ਹੈ, ਮੈਂ ਇੱਦਾਂ ਦਾ ਕੁਛ ਨਹੀਂ ਕਰ ਸਕਦੀ, ਮੇਰਾ ਇੱਕ ਬੇਟਾ ਵਾ। ਮੈਨੂੰ ਫੋਨ ਮੈਸੇਜ ਡੇਲੀ ਡੇਲੀ ਕਰਨ ਲੱਗ ਗਿਆ, ਜੇ ਮੈਂ ਉਹਨੂੰ ਵਟਸਐਪ 'ਚੋਂ ਬਲੋਕ ਕਰ ਦਿੱਤਾ, ਫਿਰ ਉਹਨੇ ਮੈਨੂੰ ਫੇਸਬੁੱਕ 'ਤੇ ਫਰੈਂਡ ਰਿਕੁਐਸਟ ਭੇਜੀ, ਫੇਸਬੁੱਕ 'ਤੇ ਮੈਸੇਜ ਕਰਨ ਲੱਗ ਗਿਆ ਕਿ ਮੈਂ ਤੈਨੂੰ ਬਹੁਤ ਲਾਈਕ ਕਰਦਾ, ਇੱਕ ਵਾਰੀ ਅਨਬਲੋਕ ਕਰ, ਮੇਰੀ ਗੱਲ ਸੁਣ। ਫਿਰ ਮੈਂ ਸੋਚਿਆ ਚਲੋ ਮੈਂ ਸੁਣ ਲੈਂਦੀ ਹਾਂ ਇੱਕ ਵਾਰੀ ਗੱਲ ਕੀ ਕਹਿੰਦਾ। ਫਿਰ ਮੈਨੂੰ ਇੱਕ ਦਿਨ ਕਹਿੰਦਾ, ਮੈਂ ਬੜੀ ਪ੍ਰੋਬਲਮ 'ਚ ਹੈਗਾ ਵਾਂ, ਅਤੇ ਤੂੰ ਮਤਲਬ ਆ ਮੇਰੀ ਗੱਲ ਸੁਣ, ਮੇਰੇ ਕੋਲ ਆ 10 ਮਿੰਟ ਵਾਸਤੇ। ਮੈਂ ਫਿਰ 2-3 ਦਿਨ ਫੋਨ ਨਹੀਂ ਚੱਕਿਆ, ਮੈਂ ਕਿਹਾ ਸੋਰੀ ਮੈਂ ਇੱਦਾਂ ਨਹੀਂ ਆ ਸਕਦੀ, ਮੈਂ ਇੱਦਾਂ ਜਾ ਹੀ ਨਹੀਂ ਸੀ ਸਕਦੀ, ਮੈਂ ਕਿਹਾ ਮੈਂ ਆ ਨਹੀਂ ਸਕਦੀ ਇੱਦਾਂ। ਫਿਰ ਕਹਿੰਦਾ ਇੱਕ ਦਿਨ ਰੋ ਪਿਆ ਫੋਨ 'ਤੇ, ਕਹਿੰਦਾ ਨਹੀਂ ਤੂੰ ਮੇਰੀ ਬਾਰਾ ਕਿ ਇੱਕ ਵਾਰੀ ਗੱਲ ਤਾਂ ਸੁਣ, ਬੇਸ਼ੱਕ 2 ਮਿੰਟ ਵਿੱਚ ਚੱਲ ਜਾਈ, ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਫਿਰ ਇਹਨੇ ਮੈਨੂੰ ਕੋਲਡ ਡਰਿੰਕ ਔਫਰ ਕੀਤੀ, ਕਹਿੰਦਾ ਕੋਲਡ ਡਰਿੰਕ ਤਾਂ ਪੀ ਲਾ, ਮੈਂ ਕਿਹਾ ਨਹੀਂ ਮੈਂ ਨਹੀਂ ਪੀਣੀ ਹੈਗੀ, ਮੈਂ ਜਲਦੀ ਘਰੇ ਜਾਣਾ, ਮੈਨੂੰ ਗੱਲ ਦੱਸ ਦਿਉ ਕਿਹੜੀ ਗੱਲ ਆ। ਕੋਲਡ ਡਰਿੰਕ ਕਹਿੰਦਾ ਨਹੀਂ ਪੀਓ ਪੀਓ, ਮੈਂ ਤੁਹਾਨੂੰ ਦੱਸ ਦਵਾਂ ਮੇਰੇ ਘਰ ਦੀ ਪਰਸਨਲ ਪ੍ਰੋਬਲਮ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਵਾਂ, ਤੁਸੀਂ ਮੈਨੂੰ ਕੋਈ ਚੰਗੀ ਸਲਾਹ ਦੇ ਦਿਓ। ਫਿਰ ਪਤਾ ਨਹੀਂ ਇਹਨੇ ਕੋਲਡ ਡਰਿੰਕ ਵਿੱਚ ਕੀ ਪਾਇਆ ਸੀਗਾ, ਮੈਨੂੰ 1-2 ਘੰਟੇ ਕੋਈ ਨਹੀਂ ਪਤਾ ਮੈਂ ਕਿੱਥੇ ਸੀਗੀ ਕਿੱਥੇ ਨਹੀਂ ਸੀਗੀ। ਫਿਰ ਬਾਅਦ ਵਿੱਚ ਮੈਂ ਜਦੋਂ ਮੈਨੂੰ ਆਪਣੇ ਹੋਸ਼ ਵਿੱਚ ਆਈ, ਇਹ ਮੈਨੂੰ ਕਿਸੇ ਰੂਮ ਵਿੱਚ ਲੈ ਕੇ ਬੈਠਾ ਹੋਇਆ ਸੀਗਾ, ਅਤੇ ਫਿਰ ਮੈਂ ਪੁੱਛਿਆ, ਮੈਂ ਕਿਹਾ ਆਹ ਕੀ ਹੋਇਆ, ਮੈਨੂੰ ਦੱਸੋ ਸਹੀ, ਆਹ ਤੁਸੀਂ ਕੀ ਕੀਤਾ। ਮੈਂ ਰੋਣ ਲੱਗ ਗਈ, ਮੈਂ ਕਿਹਾ ਮੈਂ ਸਾਰਿਆਂ ਨੂੰ ਦੱਸ ਦੇਣਾ ਵਾ, ਮੈਂ ਆਪਣੇ ਘਰ ਦੱਸ ਦੇਣਾ ਕਿ ਤੁਸੀਂ ਇੱਦਾਂ ਇੱਦਾਂ ਕੀਤੀ। ਮੇਰੀਆਂ ਮਿੰਨਤਾਂ ਕਰਨ ਲੱਗ ਗਿਆ, ਕਹਿੰਦਾ ਨਹੀਂ ਮੈਂ ਤੇਰੇ ਨਾਲ ਵਿਆਹ ਕਰਵਾਊਂਗਾ। ਮੈਂ ਕਿਹਾ ਪਰ ਮੈਂ ਨਹੀਂ ਕਰਵਾ ਸਕਦੀ, ਮੈਂ ਵਿਆਹੀ ਹੋਈ ਹਾਂ, ਸ਼ਾਇਦ ਤੁਸੀਂ ਵੀ ਵਿਆਹੇ ਹੋਏ ਹੋਵੋਗੇ। ਕਹਿੰਦਾ ਨਹੀਂ ਮੈਂ ਵਿਆਹਿਆ ਨੀਗਾ, ਮੈਂ ਕੁਆਰਾ ਵਾਂ, ਮੈਂ ਇੰਗਲੈਂਡ ਵਿੱਚ ਪੱਕਾ ਵਾਂ, ਮੈਂ NRI ਹਾਂ, ਮੇਰਾ ਇਹ ਬਾਹਰ ਜਾਣ ਦੇ ਚੱਕਰ ਵਿੱਚ ਵਿਆਹ ਨਹੀਂ ਹੋਇਆ ਹੈਗਾ। ਕਾਫੀ ਇੱਦਾਂ ਗੱਲਾਂ ਗੁੱਲਾਂ ਕੀਤੀਆਂ, ਮੇਰੀਆਂ ਮਿੰਨਤਾਂ ਮੁੰਨਤਾਂ ਕੀਤੀਆਂ, ਰੋਣ ਲੱਗ ਗਿਆ, ਕਹਿੰਦਾ ਕਿ ਪਲੀਜ਼ ਤੂੰ ਕਿਸੇ ਨੂੰ ਦੱਸੀ ਨਾ, ਮੇਰੀ ਰਿਕੁਐਸਟ ਆ, ਮੇਰੇ ਕੋਲ ਆਪਣੇ ਇਮੋਸ਼ਨ 'ਤੇ ਕਾਬੂ ਨਹੀਂ ਹੋਇਆ, ਇਹ ਹੈ ਵੋ ਹੈ, ਤੂੰ ਮੈਨੂੰ ਬਹੁਤ ਪਸੰਦ ਆ, ਬਹੁਤ ਚੰਗੀ ਲੱਗਦੀ ਹੈ, ਤਾਂ ਕਰਕੇ ਮੈਂ ਤੇਰਾ ਬੱਚਾ ਵੀ ਸੰਭਾਲ ਲੂੰਗਾ, ਤੇਰੀ ਅਤੇ ਤੇਰੇ ਬੱਚੇ ਦੀ ਜ਼ਿੰਮੇਦਾਰੀ ਮੇਰੀ ਆ। ਫਿਰ ਮੈਂ ਵੀ ਚੁੱਪ ਕਰ ਗਈ, ਕਿਉਂਕਿ ਮੈਂ ਵੀ ਮਜਬੂਰ ਸੀਗੀ ਉਸ ਟਾਈਮ 'ਤੇ, ਮੈਂ ਕੀ ਕਹਿੰਦੀ, ਮੈਂ ਦੱਸ ਨਹੀਂ ਸੀ ਸਕਦੀ। ਕਹਿੰਦਾ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਸ਼ਾਇਦ ਮੈਨੂੰ ਕੁਛ ਖਾ ਕੇ ਮਰਨਾ ਪੈ ਜਾਵੇ। ਫਿਰ ਮੈਂ ਸੋਚਿਆ ਕਿ ਮੈਂ ਕਿਸੇ ਦੀ ਜ਼ਿੰਦਗੀ ਵਿੱਚ ਇੱਦਾਂ ਕਿਉਂ ਖਰਾਬ ਕਰਨੀ ਹੈ ਨਾ, ਮੈਂ ਕਿਸੇ ਦੀ ਮੌਤ ਦੀ ਜ਼ਿੰਮੇਦਾਰ ਕਿਉਂ ਬਣਾ। ਬਾਅਦ ਵਿੱਚ ਹੌਲੀ ਹੌਲੀ ਸਾਡਾ ਰਿਲੇਸ਼ਨ ਅੱਗੇ ਅੱਗੇ ਵੱਧਦਾ ਗਿਆ, ਮੈਨੂੰ 3-4 ਮਹੀਨੇ ਬਾਅਦ ਪਤਾ ਲੱਗਾ ਕਿ ਇਹ ਮੈਰਿਡ ਹੈ ਗਿਆ। ਫਿਰ ਬਾਅਦ ਵਿੱਚ ਮੈਂ ਫਿਰ ਪੁੱਛਿਆ, ਮੈਂ ਕਿਹਾ ਜੇ ਤੁਸੀਂ ਵਿਆਹੇ ਹਾਂ ਤੁਸੀਂ ਆਪਣੀ ਵਾਈਫ ਨੂੰ ਕਿਉਂ ਚੀਟ ਕੀਤਾ। ਕਹਿੰਦਾ ਨਹੀਂ ਮੇਰੀ ਵਾਈਫ ਇੱਕ ਚੰਗੀ ਜਨਾਨੀ ਨਹੀਂ ਹੈਗੀ, ਮੈਂ ਉਹਨੂੰ ਛੱਡਣਾ ਅਤੇ ਤੈਨੂੰ ਰੱਖਣਾ ਚਾਹੁੰਦਾ ਵਾਂ, ਕਿਉਂਕਿ ਤੂੰ ਮੈਨੂੰ ਚੰਗੀ ਲੱਗਦੀ ਆ, ਤੂੰ ਕੇਅਰਫੁੱਲ ਆ, ਉਹ ਮੇਰੀ ਕੇਅਰ ਨਹੀਂ ਕਰਦੀ, ਉਹ ਮੈਨੂੰ ਬੱਚਾ ਪੈਦਾ ਕਰਕੇ ਨਹੀਂ ਦੇ ਸਕੀ, ਉਹ ਮੈਨੂੰ ਰੋਟੀ ਪਾਣੀ ਲਈ ਨਹੀਂ ਪੁੱਛਦੀ, ਉਹਦਾ ਬਾਹਰ ਰਿਲੇਸ਼ਨ ਆ ਕਿਸੇ ਦੇ ਨਾਲ। ਇਹ ਬਹੁਤ ਰੋਇਆ ਪਿੱਟਿਆ, ਮੈਂ ਸਾਰੀਆਂ ਗੱਲਾਂ 'ਤੇ ਵਿਸ਼ਵਾਸ ਕਰ ਲਿਆ। ਅਤੇ ਹੁਣ ਥੋੜ੍ਹਾ ਟਾਈਮ ਪਹਿਲਾਂ ਮੇਰੇ ਹਸਬੈਂਡ ਦੀ ਕਾਲ ਆਈ ਸੀਗੀ, ਮੇਰਾ ਹਸਬੈਂਡ ਮੈਨੂੰ ਕਹਿੰਦਾ ਸੀਗਾ ਕਿ ਮੈਂ ਨਾ ਤੈਨੂੰ ਵਾਪਸ ਆਪਣੇ ਕੋਲ ਲੈ ਕੇ ਜਾਣਾ, ਕਿਉਂਕਿ 7 ਸਾਲ ਤੋਂ ਮੈਂ ਆਪਣੇ ਹਸਬੈਂਡ ਤੋਂ ਅਲੱਗ ਰਹਿ ਰਹੀ ਸੀਗੀ।
ਤੇ ਵਿੱਚ ਇਹਦਾ ਫੋਨ ਆ ਗਿਆ ਕਹਿੰਦਾ ਕਾਨਫਰੰਸ ਲਾ ਕੇ ਦਿਖਾ ਕੌਣ ਹੈ ਕਿਉਂਕਿ ਸ਼ੱਕ ਬਹੁਤ ਕਰਦਾ ਸੀ ਕੋਈ ਵੀ ਫੋਨ ਆਉਂਦਾ ਸੀ ਮੈਨੂੰ ਕਾਨਫਰੰਸ ਲਾਉਣੀ ਪੈਂਦੀ ਸੀਗੀ ਹਰ ਹਾਲ ਦੇ ਵਿੱਚ ਸੁਣਾਉਣਾ ਪੈਂਦਾ ਸੀਗਾ ਕਿ ਕੌਣ ਆ ਕੌਣ ਨਹੀਂ ਆ ਇਹਦੇ ਵਿੱਚ ਇਹਨਾਂ ਨੇ ਮੇਰੇ ਹਸਬੈਂਡ ਨੂੰ ਗਾਲਾਂ ਕੱਢੀਆਂ ਕਿ ਤੂੰ ਇਹਨੂੰ ਛੱਡ ਮੈਂ ਰੱਖਣਾ ਵਾ ਯੇ ਹੈ ਵੋ ਹੈ ਇਹਨਾਂ ਨੇ ਮੈਨੂੰ ਡਰਾ ਧਮਕਾ ਕੇ ਕਿ ਜੇ ਤੂੰ ਆਪਣੇ ਹਸਬੈਂਡ ਨੂੰ ਤਲਾਕ ਨਹੀਂ ਦਿੱਤਾ ਤਾਂ ਮੈਂ ਡਿਪਰੈਸ਼ਨ 'ਚ ਚਲ ਜਾਣਾ ਮੈਂ ਹਾਰਟ ਪੇਸ਼ੈਂਟ ਹਾਂ ਮੈਂ ਮਰ ਜੂੰਗਾ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ ਮੈਨੂੰ ਰਾਤੀ 10:30 ਮੇਰੇ ਸਹੁਰਿਆਂ ਦੇ ਘਰ ਛੱਡ ਕੇ ਆਇਆ ਫਿਰ ਮੈਨੂੰ ਡਿਵੋਰਸ ਲਈ ਪ੍ਰੈਸ਼ਰਾਈਜ਼ ਕੀਤਾ ਹੁਣ ਮੈਂ ਆਪਣੇ ਹਸਬੈਂਡ ਨੂੰ ਛੱਡ ਚੁੱਕੀ ਹਾਂ ਹੁਣ ਮੈਂ ਪ੍ਰੈਗਨੈਂਟ ਹੈ ਗਈ ਹਾਂ ਹੁਣ ਇਹਦਾ ਬਾਹਰ ਹੋਰ ਕਿਸੇ ਕੁੜੀਆਂ ਦੇ ਨਾਲ ਰਿਲੇਸ਼ਨ ਆ ਅਤੇ ਹੁਣ ਮੈਨੂੰ ਕਹਿੰਦਾ ਪਿਆ ਵਾ ਮੈਂ ਤੇਰੇ ਨਾਲ ਨਾ ਵਿਆਹ ਕਰਾ ਸਕਦਾ ਵਾਂ ਨਾ ਹੀ ਮੈਂ ਆਪਣੀ ਵਾਈਫ ਨੂੰ ਛੱਡਣਾ ਮੈਂ ਕਿਹਾ ਵੀ ਨਹੀਂ ਸੀ ਤੂੰ ਆਪਣੀ ਵਾਈਫ ਨੂੰ ਛੱਡ ਹੁਣ ਮੈਨੂੰ ਕਹਿੰਦਾ ਪਿਆ ਤੂੰ ਅਬੋਰਸ਼ਨ ਕਰਵਾ ਮੈਂ ਕਿਹਾ ਮੈਂ ਅਬੋਰਸ਼ਨ ਨਹੀਂ ਕਰਵਾਉਣਾ ਹੈਗਾ ਕਿਉਂਕਿ ਮੈਨੂੰ ਕੋਈ ਹੱਕ ਨਹੀਂ ਹੈਗਾ ਮੈਂ ਕਿਸੇ ਨੰਨੀ ਜਿਹੀ ਜੀ ਨੂੰ ਮਾਰਾਂ ਭੁੱਖ ਦੇ ਵਿੱਚ ਇਸ ਸੰਬੰਧਿਤ ਥਾਣਾ ਸਿਟੀ ਕੰਪਲੇਂਟ ਵੀ ਕੀਤੀ ਤੇ ਪੁਲਿਸ ਵੱਲੋਂ ਕੀ ਇਨਸਾਫ मैं कोई कंप्लेट नहीं सी कीती मैं तो चुप बैठी सी मैनू कहंदा सीगा कोई गल नहीं तू अबॉर्शन करवा ला मैनू कुछ पता ही नहीं सीगा 29 तरीक नू मैनू दोपहर नू कॉल आई आ कि तुहाडे नाम ते इद्दां इद्दां कंप्लेन कीती आ कि ब्लैकमेल करदी आ बट मैनू कुछ पता ही नहीं सीगा कि की गल होई की नहीं होई असी थाना सिटी गए 5:30 मैं गई उत्थे इन्हां ने कुछ लेडीज बुला के रखियां होईयां सीगियां 3-4 ਉਹਨਾਂ ਨੇ ਜਾਂਦਿਆਂ ਹੀ ਉੱਥੇ SHO ਸਰ ਵੀ ਕੋਲ ਖੜ੍ਹੇ ਸੀਗੇ ਉਹ ਲੇਡੀਜ਼ ਜਾਂਦੇ ਜਿੱਦਾਂ ਮੇਰੇ ਗਲੇ ਪੈਣਾ ਸਟਾਰਟ ਹੋ ਗਈਆਂ ਮੈਨੂੰ ਉਹਨਾਂ ਨੇ ਕਰੈਕਟਰਲੈਸ ਕਿਹਾ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਜਿਹੜੀਆਂ ਮੈਂ ਇੱਥੇ ਦੱਸ ਸੁਣਾ ਵੀ ਨਹੀਂ ਸਕਦੀ ਇੰਨਾ ਗੰਦਾ ਬੋਲਿਆ ਲੇਡੀਜ਼ ਨੇ ਮੈਨੂੰ ਜੇ ਮੈਂ SHO ਸਰ ਨੂੰ ਕਿਹਾ ਕਿ ਸਰ ਪਲੀਜ਼ ਤੁਸੀਂ ਇਹਨਾਂ ਨੂੰ ਚੁੱਪ ਕਰਾਓ ਕਿਉਂਕਿ ਮੈਂ ਇੰਨਾ ਗੰਦਾ ਬੋਲ ਨਹੀਂ ਸਕਦੀ ਹੈਗੀ ਅਤੇ ਸਰ ਮੈਨੂੰ ਕਹਿੰਦੇ ਮੈਂ ਤੇਰੇ 'ਤੇ ਪਰਚਾ ਕਰਕੇ ਕੋਈ ਵੀ ਝੂਠਾ ਕੇਸ ਪਾ ਕੇ ਤੈਨੂੰ ਅੰਦਰ ਕਰ ਦੂੰਗਾ ਜੇ ਤੂੰ ਫਾਲਤੂ ਦੀ ਬਕਵਾਸ ਕੀਤੀ ਉਹਨਾਂ ਨੇ ਥਾਣੇ ਵਿੱਚੋਂ ਸਾਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਅਤੇ ਮੇਰੇ ਨਾਲ ਬਹੁਤ ਮਿਸਬਿਹੇਵ ਕੀਤਾ ਗਿਆ ਉਹਨਾਂ ਜਨਾਨੀਆਂ ਨੇ ਮੈਨੂੰ ਕਿਹਾ ਕਿ ਤੂੰ ਕਰੈਕਟਰ ਲੈਸ ਆ ਇਹਨਾਂ ਨੇ ਉਹਨੂੰ ਪੈਸੇ ਪੂਸੇ ਦੇ ਕੇ ਜਨਾਨੀਆਂ ਨੂੰ ਮੈਨੂੰ ਗਾਲਾਂ ਕਢਵਾਈਆਂ ਅਤੇ ਉਹਨਾਂ ਨੂੰ ਮੇਰੇ ਹੱਥੀਂ ਪਵਾਇਆ ਹੁਣ ਮੈਂ SSP ਸਰ ਨੂੰ ਦਰਖਾਸਤ ਦਿੱਤੀ ਹੋਈ ਆ ਉਹਨਾਂ ਕੋਲ ਗਈ ਹੋਈ ਹਾਂ ਮੈਂ ਇਹੀ ਮੰਗ ਕਰਦੀ ਹਾਂ ਮੇਰੀ ਰਿਕੁਐਸਟ ਆ ਕਿ ਪਲੀਜ਼ ਮੈਨੂੰ ਇਨਸਾਫ ਦਵਾਇਆ ਜਾਵੇ ਕਿਉਂਕਿ ਮੈਂ ਅਬੋਰਸ਼ਨ ਨਹੀਂ ਕਰਵਾ ਸਕਦੀ ਮੈਂ ਇਸ ਬੰਦੇ ਦਾ ਕਰਕੇ ਆਪਣਾ ਘਰ ਖਰਾਬ ਕੀਤਾ ਵਾ ਅਤੇ ਮੈਂ ਇਹਦੇ ਨਾਲ ਹੀ ਰਹਿਣਾ ਵਾ ਜਿਸ ਮੇਰੇ ਕਿਸੇ ਪਾਸੇ ਮੇਰੀ ਕੋਈ ਸੁਣਵਾਈ ਨਾ ਹੋਈ ਜੇ ਮੈਨੂੰ ਇਨਸਾਫ ਨਾ ਮਿਲਿਆ ਮੈਂ ਇਹਦੇ ਘਰ ਦੇ ਅੱਗੇ ਜਾ ਕੇ ਭੁੱਖ ਹੜਤਾਲ 'ਤੇ ਬੈਠ ਜਾਣਾ ਵਾ ਉੱਥੇ ਦੂਜੇ ਪਾਸੇ ਪੀੜਤ ਮਹਿਲਾ ਨੂੰ ਇਨਸਾਫ ਦਵਾਉਣ ਲਈ ਭਾਰਤੀ ਆਮ ਜਨਤਾ ਪਾਰਟੀ ਦੀ ਕੁਲਵਿੰਦਰ ਕੌਰ ਮਹਿਲਾ ਦੇ ਪੱਖ 'ਚ ਉਤਰੀ ਮੈਂ ਕੁਲਵਿੰਦਰ ਕੌਰ ਸ਼ਹਿਰੀਆ ਪ੍ਰਧਾਨ ਹਾਂ ਅਤੇ ਇਹ ਸਾਡੇ ਕੋਲ ਕੁੜੀ ਆਈ ਆ ਅਤੇ ਅਸੀਂ ਇਹਦੀ ਹੈਲਪ ਕਰਦੇ ਪਏ ਹਾਂ ਪਾਰਟੀ ਵੱਲੋਂ ਅਤੇ ਜਿੱਦਾਂ ਵੀ ਕਿ ਇਹਦੇ ਨਾਲ ਹੋਈ ਬੀਤੀ ਆ ਇਹਨਾਂ ਨੇ ਸਾਨੂੰ ਆਣ ਕੇ ਦਫ਼ਤਰ ਦੱਸੀ ਆ ਸਾਡੇ ਵੱਡੇ ਭਾਜੀ ਸਤੀਸ਼ਨਾਰ ਨੂੰ ਅਤੇ ਅਸੀਂ ਇਹਦੇ ਨਾਲ ਤੁਰੇ ਹਾਂ ਇਹਦੀ ਕੋਈ ਸੁਣਵਾਈ ਨਹੀਂ ਹੋਈ ਥਾਣੇ ਨਾ ਕਦੇ ਵੀ ਵਿਚਾਰੀ ਨੂੰ ਇਹਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਆ ਅਤੇ ਇਹਦੇ ਨਾਲ ਮਿਸਬਿਹੇਵ ਕੀਤਾ ਜਾ ਰਿਹਾ ਜਿਸ ਤਰ੍ਹਾਂ ਵੀ ਕਿ ਲੇਡੀਜ਼ ਆ ਲੇਡੀਜ਼ ਨੂੰ ਦੁੱਖ ਹੁੰਦਾ ਆ ਚਲ ਕੋਈ ਗੱਲ ਨਹੀਂ ਅਸੀਂ ਇਹਦੇ ਨਾਲ ਖੜ੍ਹੇ ਹਾਂ ਅਤੇ ਜੇ ਇਹਨੂੰ ਕੋਈ ਇਨਸਾਫ ਨਾ ਮਿਲਿਆ ਤਾਂ ਅਸੀਂ ਇਹਦੇ ਘਰ ਦੇ ਬਾਹਰ ਜਿਹੜਾ ਇਹ ਧਰਨਾ ਦਊਗੀ ਉਹਦੇ ਨਾਲ ਵਾਂ ਲੇਡੀਜ਼ ਵਾ ਅਸੀਂ ਮਹਿਲਾ ਵਿੰਗ ਵੱਲੋਂ ਅਤੇ ਅਸੀਂ ਇਹਦੇ ਨਾਲ ਤੁਰਾਂਗੇ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ We at GNA University see potential in everyone and everything around us. We drive innovation and entrepreneurship, encourage thought leadership. We are at the forefront of new age digital technology. We are world standard in theory and practice. We are a multicultural network community. We groom competent global citizens to effect positive change around them.